ਕੀ ਤੁਸੀਂ ਕੈਨੇਡਾ ਜਾਂ ਆਸਟ੍ਰੇਲੀਆ ਜਾ ਕੇ ਊਬਰ ਟੈਕਸੀ ਜਾਂ ਐਮਾਜ਼ੋਨ ਦੀ ਡਿਲੀਵਰੀ ਕਰਨੀ ਹੈ? ਇੱਦਾਂ ਦੀਆਂ ਨੌਕਰੀਆਂ ਦੇ ਨਾਲ ਉੱਥੇ ਕਦੀ ਵੀ ਆਪਣਾ ਘਰ ਨਹੀਂ ਖਰੀਦ ਸਕੋਗੇ। ਚਾਹੇ ਕੈਨੇਡਾ ਹੋਵੇ, ਚਾਹੇ ਆਸਟ੍ਰੇਲੀਆ, ਚਾਹੇ ਇੰਡੀਆ, ਸਾਰੀ ਦੁਨੀਆ ਵਿੱਚ IT ਇੱਕ ਅਜਿਹਾ ਸੈਕਟਰ ਹੈ ਜਿਹਦੇ ਵਿੱਚ ਬੰਦਾ ਘਰ ਬਹਿ ਕੇ ਚੰਗੀ ਕਮਾਈ ਕਰ ਸਕਦਾ ਹੈ। IT ਸੈਕਟਰ ਦੇ ਵਿੱਚ 1 ਸਾਲ ਦੀ ਐਵਰੇਜ ਸੈਲਰੀ 10 ਲੱਖ ਤੱਕ ਪਹੁੰਚ ਚੁੱਕੀ ਹੈ। IT ਸੈਕਟਰ ਦੇ ਵਿੱਚ ਜੌਬ ਲੈਣ ਦੇ ਲਈ ਤੁਹਾਡਾ ਬੈਕਗ੍ਰਾਉਂਡ ਸਾਇੰਸ, ਮੈਥ, ਇੰਜੀਨੀਅਰ ਹੋਣਾ ਜ਼ਰੂਰੀ ਨਹੀਂ ਹੈ। ਮੈਂ ਖੁਦ BTech ਕੀਤੀ ਹੋਈ ਹੈ, ਪਰ ਮੈਂ ਸਾਰੀਆਂ ਸਕਿੱਲਸ ਪ੍ਰੋਜੈਕਟਸ ਤੇ ਕੰਮ ਕਰਕੇ ਹੀ ਸਿੱਖਿਆ ਹਾਂ ਤੇ ਅੱਜ ਮੈਂ ਇੱਕ ਆਪਣੀ ਛੋਟੀ IT ਕੰਪਨੀ ਚਲਾ ਰਿਹਾ ਹਾਂ। ਜੇ ਤੁਸੀਂ ਵੀ IT ਸੈਕਟਰ ਵਿੱਚ ਐਂਟਰੀ ਲੈਣਾ ਚਾਹੁੰਦੇ ਹੋ ਤਾਂ ਅੱਜ ਹੀ ਮੇਰਾ ਕੋਰਸ ਜੁਆਇਨ ਕਰੋ। 6 ਮਹੀਨਿਆਂ ਦੇ ਵਿੱਚ 2 ਘੰਟਿਆਂ ਦੀ ਪ੍ਰੈਕਟੀਕਲ ਟ੍ਰੇਨਿੰਗ ਤੇ 2 ਘੰਟਿਆਂ ਦੀ ਪ੍ਰੈਕਟਿਸ ਦੇ ਨਾਲ ਮੈਂ ਤੁਹਾਨੂੰ IT ਸੈਕਟਰ ਦੇ ਵਿੱਚ ਐਜ਼ ਅ ਵੈਬ ਡਿਵੈਲਪਰ ਐਂਟਰੀ ਲੈਣ ਦੇ ਕਾਬਿਲ ਬਣਾ ਸਕਦਾ ਹਾਂ। ਜੇ ਤੁਹਾਡੇ ਵਿੱਚ ਕੁਝ ਕਰਨ ਦਾ ਜਜ਼ਬਾ ਹੈ ਤਾਂ ਅੱਜ ਹੀ ਹੇਠ ਲਿਖੇ ਲਿੰਕ ਤੇ ਰਜਿਸਟਰ ਕਰੋ।